जस पंजाबी देखते हुए सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिआं नूं इस लाइव प्रोग्राम दे विच स्वागत करदे आं। हाँ, एक बारी फिर उम्मीद है कि तुहाडा हफ्ता वधिया चल रहा है। सिख कौम लई काफ़ी मुद्दे हन, अगर असीं पंजाब वल वेखदे आं पंजाब दे किन्ने क मुद्दे हन, भावें उह किसानी दे होण, करजे दे होण, साडी अगली जनरेशन दे होण। अगर तुसीं बाहरले कम्यूनिटी नूं वेखो, डायस्पोरा वल वेखो, उन्हां दे अपने मुद्दे हन। असीं अक्सर इस प्रोग्राम दे विच डिस्कशन करदे हां कि किस तरह साडी कम्यूनिटी नूं होर बाहरले मुल्कां दे सिस्टम्स नूं समझना चाहीदा है, उन्हां दे विच इनवॉल्वमेंट रखनी चाहीदी है, पोलिटिकली एक्टिव अते इंगेज्ड होना चाहीदा है ताकि साडी भी टेबल ते जगह होए। अक्सर असीं भावें यू नो वैसटर्न पॉलिटिक्स की गल करते हैं, जियो पॉलिटिक्स की गल करते हैं, पंजाब वल भी इस शो दे विच असीं वेख के गल करते हैं। बहुत यह एक रेयर तुसीं कह लो अकरेंस हुंदी है कि यह सारे मुद्दे एक थां ते कोलेस हुंदे हैं, मिलते हैं। मैं कहांगी सिख कौम का शायद पंजाबियों का सब तो वड्डा मुद्दा अज दी डेट दे विच, मॉडर्न हिस्टरी दे विच, ओदा असी एक रियल वर्ल्ड एग्जाम्पल वेख्या, मॉडर्न डे ओदा एक रिस्पोंस वेख्या कैलिफोर्निया दे विच इस संडे नू, जिथे खालिस्तान दा मुद्दा एक तुसी कह लो इतिहासिक तौर ते इस कम्यूनिटी दे नाल कद तो जुड़िया होया है। अगर तुसी हिस्टोरियंस नूं पुछोगे वह कहणगे 1930 तो यह संघर्ष शुरू हुंदा है। अगर तुसी धार्मिक तौर पर किसी नूं पुछोगे वह कहणगे कि यह गुरु गोबिंद सिंह जी दसवें पातशाह तो शुरू हुंदा है, महाराजा रणजीत सिंह जी तो शुरू हुंदा है। अगर तुसी अज दी डेट दे विच जो साडे बजुर्ग साडे सियाने साडे नाल इस यंग जनरेशन नूं गाइड कर रहे हैं उन्हां तो पुछोगे वह कहणगे 1970 दे विच, 1984 दे विच, 1990 दे जो प्रोग्राम्स होए उन्हां दे विच इह मुद्दा बार बार अगे आंदा है। ते इस संडे कैलिफोर्निया दे विच कट्ठी हुई सिख कम्यूनिटी 1.5 लाख तो वध पहुंची एक वारी फिर वोट कास्ट करन लई। यूनाइटेड स्टेट्स दे विच पहली बारी यह रेफरेंडम रखिया गया एंड इन्नी वड्डी गिनती दे विच कम्यूनिटी इकट्ठी हुई, यह वेख के शायद किते ना किते कम्यूनिटी नूं भी हैरानी हुई। बट अज दे प्रोग्राम दे विच असी लाइव तुहाडे नाल इस करके जुड़े हाँ बिकॉज मैं चाहनी हाँ तुसी भी कॉल करके अपने विचार इस मुद्दे उत्ते शेयर करो, खास करके अगर तुसी एतवार नूं आप वोट पान गए सी, अगर तुसी वॉलंटियर तौर ते या इस रेफरेंडम दे विच किसी भी तौर ते जुड़े, मैं इनकरेज कर दी हाँ तुसी कॉल करो अज दे शो दे विच, असी तुहाडी कॉल चुकांगे। मैं तुहाडे तो सुनना चाहनी हाँ की तुहाडा एक्सपीरियंस रहा, की तुहाडी उम्मीद है इस रेफरेंडम इस वोट तो। एंड मैनू खुशी हो रही है कि जिथे असी यह कहंदे हाँ कि साडी कम्यूनिटी पंजाब दे मुद्दियां नू लै के बाहरले मुल्कां दे विच किस तरह अगवाई करदी है, उहदा भी एक एग्जाम्पल संडे नूं वेख्या गया। इस चीज़ नूं लैके ऑफकोर्स असी मैं न्यूयॉर्क तो तुहाडे नाल जुड़ रही हाँ, बट इस चीज़ नूं कवर करन लई अज डिस्कस करन लई साडे नाल जुड़े हुए हन कैलिफोर्निया दे एक कम्यूनिटी लीडर, वैल नोन मैंबर एंड तुसीं कह लो एक पिलर जिथे तक सिख हैरीटेज की गल आती है। पहले भी साडे शो दे विच इह गैसट जुड़ चुके हैं एंड एक बारी फिर आप दा एक्सपीरियंस शेयर करन लई संडे जो इन्होंने आप वोट कास्ट करते हुए एक्सपीरियंस किया उहदे बारे विचार सांझे करन लई अज साडे गैसट साडे नाल जुड़े हुए, मेरे नाल रल के इन्हां नूं स्वागत करो। सब तो पहले डॉक्टर गुरिंदर गरेवाल जी तुहानूं प्रोग्राम दे विच असीं भी वैलकम करते हाँ, सत श्री अकाल। सत श्री अकाल, वाहिगुरू जी का खालसा वाहिगुरू जी की फतेह। डॉक्टर गरेवाल जी ऑफकोर्स तुहानू लोकी
किन्ने तरह जानते हैं, ऑफकोर्स प्रोफेशनल तौर पर तुसी मैंबर कम्यूनिटी के इन्ने वैल रिस्पैक्टिड वैल इस्टैबलिश्ड मैंबर हो। अगर असी सभ्याचारिक तौर पर वेखिए, ऑफकोर्स सिख हैरीटेज एजुकेशन एंड कल्चरल ऑर्गनाइजेशन ऑफ अमेरिका तुसी रिप्रजेंट करते हो, जिथे तक सिख मुद्दों की गल आती है, खास करके इस मुल्क दे विच किस तरह से उन्होंने अगे लैके आ रहे हैं, तुसी हमेशा इन मुद्दों उत्ते अगे खड़ के आप दी सेवा निभाते हो। तो अज भी डॉक्टर गरेवाल जी, एक बार फिर मैं तुहाडी धन्नवादी हाँ कि तुसी अपना एक्सपीरियंस शेयर करन लई साडे शो दे विच जिहड़े एज अ कम्यूनिटी मैंबर जो कि खुद मौजूद सी संडे दे इस वोट नू लैके। सब तो पहले डॉक्टर गरेवाल जी, की एक्सपीरियंस थोड़ा सीगा, किस तरह का माहौल तुसी उत्थे वेख्या, किन्ने वजे तुसी उन ग्राउंड्स ते आप पहुंचे? देखो जेड़ा माहौल देखिया ना, ये अनइमेजिनेबल ही सी। आई डोंट थिंक मैं कोई सोच सकता सी जां ऑर्गेनाइजर सोच सकदे सी, लोकां दा हड़ ही आ गया। इन्नी फैमिलीज आईयां, कोई किसी दे कहते नहीं आया, सारे अपनी ड्यूटी समझ के आए, अपने दिलों आए आ। बुढ़े बच्चे छोटे डिसेबल व्हीलचेयर वाले सारे तरह के लोग फैमिली इन्हां कारां भर के बसां भर के आए ने। अमेजिंग सी, अमेजिंग सी। तो इन्ना वधिया ऑर्गेनाइज कदे मैं एडा वड्डा इकट्ठ नहीं देखिया। जो युवा सी जी जदों हुंदा नगर कीर्तन, उहदे तो मेरा ख्याल है डबल तो भी ज़्यादा साइज सी। मच मोर डिसिपलन, लोकी लाइन भी खड़े सी, कदे कदे कोई ना कोई अगे पिछे हुंदा सी, पर मोस्टली वेरी वेरी डिसिपलन अप्रोच। पीपल वर वेल बिहेव्ड। जिहड़े सर्विस करन वाले सीगे, फूड वाटर, वह भी बड़ी सेवा नवा रहे सी, ते बड़ी शांति दा माहौल सी। लोग जदों एक दूजे नाल गल करदे सी, महसूस हुंदा सी वी इन्हां दे जिहड़ा सबर दा प्याला नको नक भर गया, हुण जिहड़ा जुल्म हो रहा इन्हों हुण सहन लई तैयार नहीं होर। एंड सारे इस करके आए सी। असीं कोई 8:15 उत्थे पहुंचे सिविक प्लाजा, 15 मिनट लग गए लाइन लभन नूं, असीं कित्थों करना। सो असीं 9:15 लाइन 'च खड़े हाँ, मैं ते मेरी वाइफ फैमिली असीं, ते 2:00 साडी वारी आई वोट पाउण दी। अजे साडे बाद भी मेरा ख्याल है 40,000-50,000 बंदे होर सीगे। ਡਾਕਟਰ ਗਰੇਵਾਲ ਜੀ, ਤੁਸੀਂ ਮੈਨੂੰ ਪਹਿਲੇ ਵੋਟਿੰਗ ਪਾਉਣ ਦਾ ਸਿਸਟਮ ਵੀ ਬੜਾ ਆਰਗੇਨਾਈਜ਼ਡ ਸੀ, ਵੈਰੀ ਇਫੈਕਟਿਵ ਜੀ, ਐਂਡ ਵੈਰੀ ਵੈਰੀ ਵੈਲ ਆਰਗੇਨਾਈਜ਼ਡ। ਦੇਰ ਵਾਸ ਨੋ ਇਰੈਗੂਲੈਰਿਟੀ। ਆਈਡੀ ਚੈੱਕ ਕਰਦੇ ਸੀ, ਦੇ ਵਾਸ ਲੋਕਾਂ ਨੂੰ ਬੜੀ ਥ੍ਰੈਟਸ ਆਈਆਂ ਕਿ ਜੀ ਉੱਥੇ ਤੁਹਾਡੀ ਆਈਡੀ ਕਾਪੀ ਕਰ ਲੈਣਗੇ, ਇੰਡੀਅਨ ਗੌਰਮੈਂਟ ਨੂੰ ਲਿਸਟਾਂ ਬਣਾ ਕੇ ਭੇਜ ਦੇਣਗੇ। ਦੇਰ ਵਾਸ ਨੋ ਸੱਚ ਥਿੰਗ, ਇਟ ਵਾਸ ਵੈਰੀ ਪ੍ਰੋਫੈਸ਼ਨਲੀ ਡਨ। ਨੋਬਡੀ ਵਾਸ ਅਲਾਊਡ ਟੂ ਕਮ ਬੈਕ ਇਨ ਟੂ ਦੀ ਟੈਂਟ ਵਾਂਸ ਦੇ ਵੋਟਡ। It was amazing experience. Dr. Garhwal ji, kinne ek vaje tuhanu lagda hai loki pahunch gaye si is location te line de vich lagan layi? Because inni ginti agar tusi 9:15 line ch lagge ho, 2:00 ja ke tuhadi bari aaye, tuhade agge kinne ek loki honge? 1,000 lok ne sige. Wow. So what we heard ke kai log utthe 12:00 aa gaye. Wow. Lot of them came around 3:00. Hmm. Some of the people wanted to be the first one. I wanted to be the first one. I didn't think I could stand there that long. So badi duro duro log aaye humama aake. It was amazing experience. I could have never imagined in my life that I will witness this. Dr. Garhwal ji, kis tarah di tusi kahoge crowd de vich, lokan de vich kis tarah da breakdown? Jyada buzurg sige, middle aged, younger generation, kis tarah de loki pahunche si? I think sara na mixture hi siga. There were a lot of young people doing service, but there were also all ages groups. Ji, it and was amazing. No, nobody was afraid of anything. They just voted with their own conscience. Mm-hmm. There was nobody forcing anybody. There was a gentleman standing next to me. Oh, kende main ta kal India jana, aaj India jana si, main flight change karke aaya, kal nu jaave main vote pa ke jaunga. So he was going to India next day, Monday. He was not afraid.
एंड यू नो जदों असी ऑफकोर्स जो ये तुसी लव्ज़ यूज़ किया नॉट अफ्रेड ये वक् वक् कारण अज की डेट दे विच कंसिडर किए जा सकते हैं जो रीसेंट हैपनिंग्स हुई हैं खास करके न्यूयॉर्क दे विच जो केस पब्लिक तौर पर रिलीज़ किया गया मर्डर फॉर हायर की स्कीम गुरपतवंत सिंह पन्नू के खिलाफ की लोकेशन ते सिक्योरिटी दा कोई इशू सी सिक्योरिटी पक्षों किस तरह दा माहौल सी सिंस यू मेंशन दिस वर्ड आई एम जस्ट क्यूरियस जिथे वोटिंग चल रही सी वाज देयर अ ह्यूज पुलिस प्रेजेंस लाइक किस तरह दा उथे प्रबंध सी आई डिड नॉट सी एनी यूनिफॉर्म सिक्योरिटी आई डिडंट सी एनी यूनिफॉर्म पुलिसमैन इफ दे वर मे बी दे वर इन सिंपल क्लोथ्स But it didn't look like they were necessary the way everybody was working. Wow. Very interesting stuff. Oh, we inni jadon assi inni vaddi ginti di gal karde haan. That's really a very unique and impressive scenario. Ke inni loki bilkul peacefully shantmay tarike de naal eh prashasan eh vote da organization kar sakde haan. Dr. Garhwal ji, I have some more questions for you. Is jis tarah si pehle kya na ke jehde events hoye unna da koi asar si meri apni assessment hai ke jehda Gurpant Singh Pannu da murder karan di inna ne koshish kiti aa unne galvanize karta je oh khabar na hundi mera khayal hai crowd shayad adde to vi ghat hunda people were angry ji I think Indian government misjudges Sikhs. ਇਹ ਤਾਂ ਉਹ ਕੌਮ ਆ ਜਿਹੜੇ ਕਹਿੰਦੇ ਸੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸੁਹਾਣੇ ਹੋਏ ਆਈ ਥਿੰਕ ਦੇ ਹੈਵ ਮਿਸਕੈਲਕੂਲੇਸ਼ਨ ਦੇ ਹੈਵ ਨੋ ਬਡੀ ਹੂ ਕੈਨ ਟੈਲ ਦੈਮ ਵਟ ਸਿੱਖ ਸਾਈਕੀ ਇਜ਼ ਸਿੱਖ ਸਾਈਕੀ ਸੰਡੇ ਦੇਖੀ ਸ਼ਾਇਦ ਸਿਰਫ ਤਾਂ ਸਿਰਫ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਇਹ ਮੁੱਦਾ ਅਸੀਂ ਇੱਕ ਰਿਐਲਿਟੀ ਹੁੰਦੇ ਹੋਏ ਵੇਖਿਆ ਬਟ ਉਸ ਟਾਈਮ ਤੋਂ ਹਜੇ ਤੱਕ ਸਿੱਖ ਕੌਮ ਲੜਦੀ ਆ ਰਹੀ ਹੈ ਇੱਕ ਆਪਣੀ ਸਟੇਟ ਲਈ ਆਪਣੀ ਲੈਂਡ ਲਈ ਆਪਣੇ ਮੁਲਕ ਲਈ ਇੱਕ ਇਹੋ ਜਿਹੀ ਧਰਤੀ ਲਈ ਜਿੱਥੇ ਸਾਡੇ ਗੁਰੂਆਂ ਪੀਰਾਂ ਨੇ ਸ਼ਹੀਦੀ ਦਿੱਤੀ ਕੁਰਬਾਨੀਆਂ ਦਿੱਤੀਆਂ ਬਟ ਇਸ ਸੰਘਰਸ਼ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ ਕਾਸਟ ਕੀਤੀ ਹੋਈ ਕਿ ਇੱਕ ਵੋਟ ਫਰਕ ਲੈ ਕੇ ਆ ਸਕਦੀ ਹੈ ਇਹਦਾ ਜਵਾਬ ਦਿੱਤਾ ਗਿਆ 1.5 ਲੱਖ ਕਮਿਊਨਿਟੀ ਮੈਂਬਰਸ ਤੋਂ ਜੋ ਕਿ ਕੈਲੀਫੋਰਨੀਆ ਦੇ ਇੱਕ ਕੈਪੀਟਲ ਬਿਲਡਿੰਗ ਦੇ ਵਿੱਚ ਇਕੱਠੇ ਹੋਏ ਇਸ ਵੋਟ ਨੂੰ ਕਾਸਟ ਕਰਨ ਲਈ ਉੱਥੇ ਪਹੁੰਚੇ ਹੋਏ ਇੱਕ ਕਮਿਊਨਿਟੀ ਮੈਂਬਰ ਅੱਜ ਸਾਡੇ ਨਾਲ ਵੀ ਜੁੜੇ ਹੋਏ ਹਨ ਅਤੇ ਇਹ ਪ੍ਰੋਗਰਾਮ ਅਸੀਂ ਲਾਈਵ ਪੇਸ਼ ਕਰ ਰਹੇ ਹਾਂ ਤਾਂ ਕਿ ਤੁਸੀਂ ਵੀ ਸਾਡੇ ਨਾਲ ਜੁੜ ਕੇ ਆਪਦੇ ਐਕਸਪੀਰੀਅੰਸਿਸ ਸਾਨੂੰ ਦੱਸੋ ਸ਼ੇਅਰ ਕਰੋ ਡਾਕਟਰ ਗੁਰਿੰਦਰ ਗਰੇਵਾਲ ਜੀ ਇੱਕ ਵਾਰੀ ਫਿਰ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਡਾਕਟਰ ਗਰੇਵਾਲ ਜੀ ਤੁਸੀਂ ਆਪ ਮੌਜੂਦ ਸੀ ਵੋਟ ਕਾਸਟ ਕੀਤੀ ਕਿੰਨੇ ਘੰਟਿਆਂ ਬਾਅਦ ਲਾਈਨ ਦੇ ਵਿੱਚ ਵੇਟ ਕਰਕੇ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਪੋਲਿੰਗ 9 ਤੋਂ 5 ਵਜੇ ਤੱਕ ਹੋਈ 5 ਵਜੇ ਜਦੋਂ ਪੋਲਸ ਬੰਦ ਕੀਤੇ ਗਏ ਕਿੰਨੇ ਲੋਕ ਹਜੇ ਵੀ ਲਾਈਨ 'ਚ ਖੜ੍ਹੇ ਹੋਏ ਸੀ ਜਿਨ੍ਹਾਂ ਦੀ ਵੋਟ ਕਾਸਟ ਨਹੀਂ ਕੀਤੀ ਗਈ ਐਟਲੀਸਟ 30,000 ਮੇਬੀ 40,000 ਜੀ ਆਈ ਥਿੰਕ ਉਹ 30,000 ਮੁੜੀ ਗਏ ਸੀ ਉਹਨਾਂ ਨੂੰ ਪਤਾ ਸੀ ਸਾਡੀ ਵਾਰੀ ਨਹੀਂ ਆਉਣੀ ਉਹ ਕਹਿੰਦੇ ਅਸੀਂ ਅਗਲੀ ਵਾਰੀ ਆਵਾਂਗੇ ਤੇ ਜਦੋਂ ਅਗਲੀ ਵਾਰੀ ਦਾ ਜ਼ਿਕਰ ਹੁੰਦਾ ਹੈ ਕਿ ਐਤਵਾਰ ਨੂੰ ਕੋਈ ਮੈਂਸ਼ਨ ਇਹੋ ਜੀ ਚੀਜ਼ ਨੂੰ ਲੈ ਕੇ ਕੀਤਾ ਗਿਆ ਯਾ ਆਈ ਐਮ ਨਾਟ ਸ਼ੋਰ ਇਫ ਆਈ ਰਿਮੈਂਬਰ ਕਰੈਕਟ ਬਟ ਇਟਸ ਐਂਡ ਆਫ ਮਾਰਚ ਇਨ ਸੈਕਰਾਮੈਂਟੋ ਅੱਛਾ ਜੀ ਸੋ ਐਂਡ ਆਫ ਮਾਰਚ ਸੈਕਰਾਮੈਂਟੋ ਹਾਂਜੀ ਹਾਂਜੀ ਤੇ ਅਨਾਉਂਸ ਦਾ ਡੇਟ ਦੇ ਜੀ ਜੀ ਡਾਕਟਰ ਗਰੇਵਾਲ ਜਦੋਂ ਅਸੀਂ ਵੇਖਦੇ ਹਾਂ ਕਿ ਲੋਕ ਕਿਸ ਉਤਸ਼ਾਹ ਦੇ ਨਾਲ ਉੱਥੇ ਪਹੁੰਚੇ ਸੀ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਜੋ ਰੀਸੈਂਟ ਖਬਰਾਂ ਅੱਗੇ ਆਈਆਂ ਭਾਵੇਂ ਉਹ ਹਰਦੀਪ ਸਿੰਘ ਨਿੱਜਰ ਦੇ ਮਰਡਰ ਦੀ ਹੋਏ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਜੋ ਹਿੱਟ ਆਰਡਰ ਕੀਤੀ ਗਈ ਉਹਦੇ ਬਾਰੇ ਇੰਡਾਈਟਮੈਂਟ ਜੋ ਅਨਸੀਲ ਕੀਤੀ ਗਈ ਹੈ ਇਹਨੂੰ ਲੈ ਕੇ ਲੋਕ ਕਿੰਨੇ ਕੁ ਜਜ਼ਬੇ ਦੇ ਵਿੱਚ ਮੌਜੂਦ ਸੀ ਕਿੰਨੀ ਕੁ ਗੱਲਾਂ ਅਗਰ ਤੁਸੀਂ ਕਿਸੇ ਨਾਲ ਕੀਤੀਆਂ ਜਾਂ ਓਵਰਹੀਅਰ ਕੀਤੀਆਂ ਇਨ ਮੁੱਦਿਆਂ ਨੂੰ ਲੈ ਕੇ ਇਸ ਰੈਫਰੈਂਡਮ ਵਿੱਚ ਕੀਤੀਆਂ ਜਾ ਰਹੀਆਂ ਸੀ ਦੇਖੋ ਸਿੱਖਾਂ ਦੇ ਜਿਹੜੇ ਗਰੀਵੈਂਸਿਸ ਆ
ਉਹਨਾਂ ਦੀ ਤਾਂ ਕੋਈ ਲਿਸਟ ਅਨਐਂਡਿੰਗ ਆ, ਆਪਾਂ ਇੰਨੇ ਟਾਈਮ 'ਚ ਡਿਸਕਸ ਵੀ ਨਹੀਂ ਕਰ ਸਕਦੇ। ਮੇਜਰ ਜਿਹੜਾ ਹੈਗਾ ਹਰਿਮੰਦਰ ਸਾਹਿਬ 'ਤੇ ਅਟੈਕ, ਬਲੂ ਕਰਾ ਜਿਹੜਾ ਆਪਰੇਸ਼ਨ ਕੀਤਾ ਨੇ ਇੰਦਰਾ ਗਾਂਧੀ ਨੇ, ਫਿਰ ਦਿੱਲੀ ਦੇ ਵਿੱਚ ਉਦੋਂ ਬਾਅਦ ਕਤਲੇਆਮ ਹੋਇਆ, ਉਦੋਂ ਬਾਅਦ ਕਿੰਨੇ ਸਾਲ ਕਤਲੇਆਮ ਚੱਲਦਾ ਰਿਹਾ। ਹੁਣ ਵੀ ਦੇਖੋ ਪੰਜਾਬ ਦੇ ਵਿੱਚ, ਪੰਜਾਬ ਦੀ ਪਾਰਟੀਸਪੇਸ਼ਨ 26 ਜਨਵਰੀ ਨੂੰ 2 ਸਾਲ ਹੋ ਗਏ ਨਹੀਂ ਕਰਨ ਦਿੰਦੇ। ਸੋ ਦੇ ਆਲਰੇਡੀ ਟ੍ਰੀਟਿੰਗ ਸਿੱਖਸ ਐਜ਼ ਏ ਆਊਟ ਆਫ ਕੰਟਰੀ। ਇਹ ਸਿੱਖਾਂ ਦੀ ਜਿਹੜੀ ਡਿਜ਼ਾਇਰ ਆ, ਇਹ ਤਾਂ ਬਹੁਤ ਦੇਰ ਦੀ ਹੈਗੀ ਆ, ਪਰ ਇਹ ਅਜੇ ਅਸੀਂ ਅੰਦਰ ਗੁਰਦੁਆਰਿਆਂ ਦੇ ਵਿੱਚ ਵੜ ਕੇ ਅੰਦਰ ਹੀ ਕਰਦੇ ਸੀ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਇਹ ਵਿਦ ਟਾਈਮ ਆਈ ਥਿੰਕ ਵੀ ਹੈਵ ਇੱਕ ਸਿਆਣਾ ਵਕੀਲ ਸਾਡੀ ਕੌਮ ਨੂੰ ਮਿਲਿਆ, ਜਿਹਨੇ ਰਾਹ ਲੱਭਿਆ ਕਿ ਅੰਦਰ ਬੈਠ ਕੇ ਕਈ ਜਾਣਨਾ, ਲੋਕਾਂ ਨੂੰ ਕੀ ਪਤਾ ਲੱਗਦਾ ਤੁਸੀਂ ਕੀ ਚਾਹੁੰਦੇ ਹੋ, ਸਾਰੀ ਦੁਨੀਆ ਨੂੰ ਦੱਸੋ। ਜਿਹੜਾ UN ਦੇ ਇੰਟਰਨੈਸ਼ਨਲ ਲਾਅ ਵਾ ਉਹਦੇ ਹਿਸਾਬ ਨਾਲ ਯੂ ਆਰ ਅਲਾਊਡ ਟੂ ਐਕਸਪ੍ਰੈਸ ਯੂਰ ਸੈਲਫ। ਸੋ ਉਹਦੇ ਆਈ ਥਿੰਕ ਹਿਸ ਵਿਜ਼ਡਮ ਹੈਲਪ ਪੀਪਲ ਅੰਡਰਸਟੈਂਡ ਕਿ ਯੂ ਕੈਨ ਐਕਸਪ੍ਰੈਸ ਯੂਰ ਸੈਲਫ। ਉਹ ਤਾਂ ਲੋਕ ਆਲਰੇਡੀ ਕਰ ਰਹੇ ਸੀ, ਪਰ ਜਦੋਂ ਉਹਨਾਂ ਨੇ ਵੋਟਾਂ ਪਾਉਣ ਬਾਰੇ ਵੀ ਤਸ਼ੱਦਦ ਹੋਰ ਵਧਾ ਤਾ, ਇਹਦੇ ਨਾਲ ਲੋਕਾਂ ਦੇ ਹੌਸਲੇ ਜਿਹੜੇ ਆ ਨਾ ਹੋਰ ਵੱਧ ਗਏ ਕਿ ਲੋਕ ਡਰਨੋਂ ਵੀ ਹਟ ਗਏ। ਉਹ ਕਹਿੰਦੇ ਵੀ ਜੇ ਇਹਨਾਂ ਨੇ ਇਹੀ ਕੰਮ ਕਰਨਾ ਦੈਨ ਦੇਰ ਇਜ਼ ਨੋ ਡਾਊਟ ਲੈਫਟ। ਜੇ ਇੰਡੀਆ 'ਚ ਵੀ ਮਾਰਦੇ ਆ, ਪੰਜਾਬ 'ਚ ਵੀ ਮਾਰਦੇ ਆ, ਇਹਨਾਂ ਨੇ ਬਾਹਰ ਵੀ ਸਿੱਖਾਂ ਨੂੰ ਮਾਰਨਾ, ਅਤੇ ਵੱਟ ਇਜ਼ ਲੈਫਟ। ਇਹ ਜਿਹੜੀ ਖਬਰ ਆਈ ਹੈ ਨਾ ਕਿ ਉਹਨੂੰ ਮਰਵਾ ਰਹੇ ਸੀਗੇ ਪੰਨੂ ਨੂੰ, ਆਈ ਥਿੰਕ ਇਹਦਾ ਬਹੁਤ ਪੋਜ਼ਿਟਿਵ ਅਸਰ ਵੋਟਿੰਗ 'ਤੇ ਹੋਇਆ। ਡਾਕਟਰ ਗਰੇਵਾਲ ਜੀ, ਆਈ ਵੁੱਡ ਲਾਈਕ ਟੂ ਨੋ ਤੁਹਾਡੇ ਪਰਸਨਲ ਵਿਚਾਰ, ਐਂਡ ਅਗਰ ਤੁਸੀਂ ਇਸ ਕੁਐਸਚਨ ਬਾਰੇ ਕੋਈ ਕੌਮੈਂਟਸ ਸੰਡੇ ਨੂੰ ਹੋਰਾਂ ਤੋਂ ਸੁਣੇ, ਬਟ ਕੀ ਮਤਲਬ ਕੀ ਤੁਹਾਨੂੰ ਲੱਗਦਾ ਹੈ ਇੱਕ ਨੋਨ ਬਾਈਂਡਿੰਗ ਰੈਫਰੈਂਡਮ ਦੇ ਵਿੱਚ ਵੋਟ ਪਾ ਕੇ ਕਿਸ ਤਰ੍ਹਾਂ ਕੌਮ ਐਕਚੁਅਲੀ ਖਾਲਿਸਤਾਨ ਵੱਲ ਤੁਰ ਸਕਦੀ ਹੈ? ਦੇਖੋ ਅਸੀਂ ਨਾ ਕਾਲਜ ਵਿੱਚ ਸਾਨੂੰ NCC ਪੜ੍ਹਾਉਂਦੇ ਸੀ, ਇਟਸ ਲਾਈਕ ROTC ਹੇਅਰ। ਉਹ ਜਦੋਂ ਸ਼ੂਟਿੰਗ 'ਤੇ ਲੈ ਕੇ ਜਾਂਦੇ ਸੀ, ਉਹ ਡਰਿਲ ਸਾਰਜੈਂਟ ਹੁੰਦੇ ਸੀ, ਉਹ ਕਹਿੰਦੇ ਸੀ ਗਨ ਚੱਕਣ ਤੋਂ ਪਹਿਲਾਂ ਇਰਾਦਾ ਮਜ਼ਬੂਤ। ਜੇ ਆਜ਼ਾਦੀ ਲੈਣੀ ਆ ਤੁਹਾਡਾ ਇਰਾਦਾ ਮਜ਼ਬੂਤ ਚਾਹੀਦਾ। ਸੋ ਦਿਸ ਇਜ਼ ਅ ਸ਼ੋਜ਼ ਆਵਰ ਡਿਟਰਮੀਨੇਸ਼ਨ, ਐਵਰੀਥਿੰਗ ਐਲਸ ਵਿਲ ਫਾਲੋ। ਦਿਸ ਸ਼ੋਅ ਦੀ ਡਿਟਰਮੀਨੇਸ਼ਨ ਆਫ ਐਵਰੀਬਡੀ, ਨਾਟ ਵਨ ਪਰਸਨ। ਮੇਰਾ ਆਪਣਾ ਖਿਆਲ ਬੜਾ ਸਿੰਪਲ ਆ, ਦੇਖੋ ਕਿੰਨੀ ਥਾਂ 'ਤੇ ਰੈਫਰੈਂਡਮ ਹੋਇਆ। ਲੈਟਸ ਸੀ, ਰੀਸੈਂਟਲੀ ਇੰਗਲੈਂਡ ਨੇ ਯੂਰਪ ਨਾਲ ਜੁਆਇਨ ਕੀਤਾ, ਯੂਰਪੀਅਨ ਯੂਨੀਅਨ, ਬਟ ਇਟ ਵਾਜ਼ ਨਾਟ ਵਰਕਿੰਗ ਫੋਰ ਦੈਮ 20 some years, whatever it was, they decided that enough. So they wanted to get out, they used referendum. Brexit jehda si ka referendum hi si na. But oh referendum Brexit de vich rehne wale lokan ne kita, England de vich rehne wale lokan ne us mulk de vich apne aap nu Europe to kattan de layi oh vote cast kiti. I understand, let me explain. Ji. Kai mulkan de jehde voting rights aa na, ਉਸ ਮੁਲਕ ਦਾ ਸਿਟੀਜਨ ਕਿਤੇ ਵੀ ਬੈਠਾ ਹੋਵੇ ਪਾ ਸਕਦਾ। ਜਦੋਂ ਪੋਲੈਂਡ 'ਚ ਇਲੈਕਸ਼ਨ ਹੁੰਦੀ ਹੈ, ਸ਼ਿਕਾਗੋ ਦੇ ਵਿੱਚ ਪੋਲਿਸ਼ ਲੋਕ ਵੋਟਾਂ ਪਾਉਂਦੇ ਨੇ। ਹੁਣ ਕਿਉਂਕਿ ਪੰਜਾਬ ਇੱਕ ਜਿਹੜੀ ਆ ਆਕੂਪਾਈਡ ਸਟੇਟ ਆ, ਅਸੀਂ ਲੋਕ ਉਹਨਾਂ ਦੀ ਆਵਾਜ਼ ਹਾਂ, ਸਾਡਾ ਹੱਕ ਬਣਦਾ ਕਿ ਅਸੀਂ ਉਹਨਾਂ ਦੀ ਆਵਾਜ਼ ਹੋਰ ਉੱਚੀ ਕਰੀਏ। ਸੋ ਇਹਦੇ ਵਿੱਚ ਕੋਈ ਦੋ ਰਾਹ ਨਹੀਂ। 47 ਦੇ ਵਿੱਚ ਸਾਡੇ ਲੀਡਰਾਂ ਨੇ ਇਹਨਾਂ ਨਾਲ, ਇਹਨਾਂ ਨੂੰ ਵਿਸ਼ਵਾਸ ਕਰਕੇ ਇਹਨਾਂ ਨਾਲ ਰਲ ਗਏ, ਔਰ ਮੂਰਖਤਾ ਕੀਤੀ, ਵਟ ਐਵਰ ਦ ਵੇ ਯੂ ਕੈਨ ਸੇ ਦੈਟ, ਪਰ ਇਟਸ ਨਾਟ ਵਰਕਿੰਗ। ਸੋ ਜੇ ਇਫ ਨਾਟ ਵਰਕਿੰਗ, ਵਾਜ਼ ਨਾਟ ਵਰਕਿੰਗ ਫਾਰ ਇੰਗਲੈਂਡ, ਇਟਸ ਨਾਟ ਵਰਕਿੰਗ ਫਾਰ ਅਸ, ਵੀ ਸੇ ਕਿ ਲੀਵ ਅਸ ਅਲੋਨ। ਉਹਨਾਂ ਤੋਂ ਤਾਂ ਨਹੀਂ ਅਸੀਂ ਕੋਈ ਮੰਗਦੇ, ਅਸੀਂ ਤਾਂ ਆਪਣਾ ਹੀ ਮੁਲਕ ਕਹਿੰਦੇ ਹਾਂ ਵੀ ਛੱਡ ਦਿਓ। ਇਹ ਤਾਂ ਉਹਨਾਂ ਲਈ ਵੀ ਬੈਟਰਾਂ ਨੂੰ ਅੱਧੀ ਫੌਜ ਰੱਖਣੀ ਪੈਣੀ ਹੈ, ਦੇ ਡੋਂਟ ਹੈਵ ਟੂ ਫਾਈਟ ਪਾਕਿਸਤਾਨ। ਇਫ ਵੀ ਹੈਵ ਅ ਬਫਰ ਸਟੇਟ, ਦੇ ਵੀ ਗੁੱਡ ਰਿਲੇਸ਼ਨ ਫਿਰ ਬੋਥ ਆਫ ਦੈਮ। ਆਈ ਥਿੰਕ ਦੇ ਹੈਵ ਨੋ ਦੂਰਦਰਸ਼ੀ ਲੀਡਰਸ। ਇਹ ਜਿਵੇਂ ਪਹਿਲਾਂ ਲੋਕਾਂ ਨੂੰ ਸਪਰੈਸ ਕਰਦੇ ਆਏ ਸਦੀਆਂ ਪਹਿਲਾਂ, ਉਹੀ ਹੁਣ ਕਰਨਾ ਚਾਹੁੰਦੇ ਆ। ਇਹ ਰਾਮ ਰਾਜ ਬਣਾਉਣਾ ਚਾਹੁੰਦੇ ਆ, ਮਸਜਿਦਾਂ ਢਾਉਂਦੇ ਆ। ਹੁਣ ਦੇਖੋ ਬੰਬੇ ਨੂੰ ਵਿੱਚ ਪਿੱਛੇ ਕਿੰਨਾ ਮੁਸਲਮਾਨਾਂ ਨੂੰ ਕੁੱਟਿਆ ਹੈਗਾ। ਰਾਮ ਰਾਜ ਦੀ ਕਹਾਣੀ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਸ਼ੰਭੂਕ ਰਿਸ਼ੀ ਹੋਇਆ, ਉਹ ਦਲਿਤ ਸੀ। ਉਹ ਆਪਣੇ ਤਰੀਕੇ ਨਾਲ ਜਿਵੇਂ ਲੋਕ ਭਗਤੀ ਕਰਦੇ ਸੀ, ਕਰਦਾ ਸੀਗਾ, ਆਈ ਡੋਂਟ ਨੋ ਐਗਜੈਕਟਲੀ ਵਟ ਆਈ ਕੈਨ ਸੇ, ਬਟ ਹੀ ਵਾਜ਼ ਡੂਇੰਗ ਇਟ। ਕੋਈ ਕਹਿੰਦੇ ਵੀ ਪੁੱਠਾ ਲੰਘਦਾ ਸੀ, ਆਪਣੇ ਕਰਦਾ, ਜਿਵੇਂ ਵੀ ਉਦੋਂ ਦਾ ਲੋਕ ਕਰਦੇ ਸੀ।
ਉਹ ਜ਼ਰਾ ਸੀ ਵਿਸ਼ਵਾਮਿੱਤਰ ਤੇ ਵਾਸ਼ਿੰਗਟਨ ਜਿਹੜੇ ਦੋ ਪੰਡਿਤ ਰਾਮਚੰਦਰ ਦੇ ਗੁਰੂ ਸੀਗੇ ਉਹਨੂੰ ਸਿੱਖਿਆ ਦਿੰਦੇ ਸੀ ਉਹ ਝਾੜੂ ਮਾਰਨ ਲੱਗ ਗਏ ਜਾ ਕੇ ਲੋਕ ਉਹਨਾਂ ਦੇ ਮਗਰ ਲਾ ਕੇ ਰਾਮਚੰਦਰ ਦੇ ਉਲਟ ਹੋ ਗਏ ਵੀ ਇਹ ਐਡੇ ਬੜੇ ਲੋਕ ਜਿਹੜੇ ਝਾੜੂ ਮਾਰਦੇ ਉਹਨਾਂ ਨੂੰ ਪੁੱਛਦੇ ਕੀ ਗੱਲ ਆ ਉਹ ਕਹਿੰਦੇ ਜੇ ਉਹ ਭਗਤੀ ਕਰਨ ਲੱਗ ਗਏ ਅਸੀਂ ਹੁਣ ਕੀ ਕਰਾਂਗੇ ਅਸੀਂ ਝਾੜੂ ਮਾਰਾਂਗੇ ਸੋ ਦੇ ਫੋਰਸ ਰਾਮਚੰਦਰ ਟੂ ਕਿਲ ਸ਼ੰਭੂਕ ਕਹਿੰਦੇ ਉਹਦੇ ਨੇ ਕੁਹਾੜੇ ਨਾਲ ਗਲ ਵੱਢਿਆ ਡੂ ਵੀ ਵਾਂਟ ਦਾ ਰਾਮ ਰਾਜ ਵੀ ਡੋਂਟ ਵਾਂਟ ਦਾ ਰਾਮ ਰਾਜ ਦੇ ਕੈਨ ਹੈਵ ਦਾ ਰਾਮ ਰਾਜ ਵੀ ਵਾਂਟ ਰਣਜੀਤ ਸਿੰਘ ਵਰਗਾ ਰਾਜ ਵੀ ਵਾਂਟ ਜਿਹਦੇ 'ਤੇ ਸਿੱਖੀ ਦੀ ਪਹਿਰਾ ਹੋਵੇ ਸਿੱਖੀ ਸਿਧਾਂਤਾਂ 'ਤੇ ਹੋਵੇ ਲੋਕ ਇੱਕ ਦੂਜੇ ਨਾਲ ਪਿਆਰ ਕਰਨ ਜੀ ਡਾਕਟਰ ਗਰੇਵਾਲ ਜੀ ਤੁਸੀਂ ਯੂਅਰ ਲਰਨਡ ਮੈਨ ਅ ਮੈਨ ਆਫ ਸਾਇੰਸ ਕਿੱਥੇ ਤੱਕ ਤੁਹਾਨੂੰ ਲੱਗਦਾ ਹੈ ਜੋ ਪੰਜਾਬ ਦੇ ਨੈਚੁਰਲ ਰੀਸੋਰਸਿਸ ਹਨ ਜੋ ਕਿ ਇੰਨਾ ਵੱਡਾ ਰੋਲ ਪਲੇ ਕਰਦੇ ਹੈ ਇੰਡੀਆ ਦੀ ਓਵਰਆਲ ਇਕੋਨਮੀ ਜੀ ਡੀ ਪੀ ਐਗਰੀਕਲਚਰਲ ਇੱਕ ਨੇਸ਼ਨ ਹੋਣ ਦੇ ਸਟੈਟਸ ਦੇ ਵਿੱਚ ਹਾਓ ਡੂ ਯੂ ਥਿੰਕ ਦੈਟ ਇੰਪੈਕਟਸ ਦਿਸ ਹੋਲ ਕਨਵਰਸੇਸ਼ਨ ਇੱਕ ਤਾਂ ਧਰਮ ਦੀ ਕਨਵਰਸੇਸ਼ਨ ਹੈਗੀ ਇਸ ਮੁੱਦੇ ਦੇ ਵਿੱਚ ਪਰ ਦੂਜੇ ਪਾਸੇ ਪੰਜਾਬ ਦੇ ਪਾਣੀਆਂ ਦਾ ਰਾਜਸਥਾਨ ਦਿੱਲੀ ਨੇ ਪੈਸੇ ਦੇਣੇ ਆ ਉਹ ਪਹਿਲਾਂ ਦੇ ਦੇਣ ਜਿਹੜੀ ਸਾਡੀ ਬਿਜਲੀ ਯੂਜ਼ ਕਰਦੇ ਆ ਉਹ ਦੇ ਦੇਣ ਸਾਡਾ ਤਾਂ ਕਈ ਸਾਲ ਉਹਨਾਂ ਨਾਲ ਹੀ ਕੰਮ ਚੱਲ ਜਾਣਾ ਬਾਕੀ ਆਈ ਥਿੰਕ ਇਸ ਮਿਸਅੰਡਰਸਟੈਂਡਿੰਗ ਹੈਗੀ ਆ ਸਾਨੂੰ ਗਲਤ ਦੱਸਿਆ ਜਾਂਦਾ ਰਿਸੋਰਸਿਸ ਬਹੁਤ ਆ ਪੰਜਾਬ ਕੋਲ ਪੰਜਾਬ ਭੁੱਖਾ ਨਹੀਂ ਮਰਦਾ ਕਿੰਨੇ ਲੋਕ ਡਾਇਸਪੋਰਾ 'ਚ ਰਹਿੰਦੇ ਆ ਸਿੱਖ ਨੇਸ਼ਨ ਕੋਲ ਅਡਵਾਨੀ ਅਤੇ ਅਡਾਨੀ ਨਾਲੋਂ ਜ਼ਿਆਦਾ ਪੈਸੇ ਨੇ ਵੀ ਜਸਟ ਨੀਡ ਟੂ ਹੈਵ ਸਿੱਖ ਨੈਸ਼ਨਲਿਜ਼ਮ ਐਂਡ ਚੈਨਲ ਇਟ ਪ੍ਰੋਪਰਲੀ ਅਡਾਨੀ ਅਵਾਮੀ ਦੇ ਲੋਕਾਂ ਦੇ ਪੈਸੇ ਇਕੱਠੇ ਕਰਕੇ ਲੁੱਟਮਾਰ ਕਰ ਰਹੇ ਆ ਨਾ ਸੋ ਵਟਸ ਰੋਂਗ ਵਿਦ ਆਵਰ ਪੀਪਲ ਆਰਗੇਨਾਈਜ਼ਿੰਗ ਐਂਡ ਰਿਸਪੋਂਡ ਦੈਟ ਵੀ ਜਸਟ ਨੀਡ ਟੂ ਆਰਗੇਨਾਈਜ਼ ਐਜ਼ ਸਿੱਖ ਨੈਸ਼ਨਲਸ ਐਂਡ ਇੱਕ ਹੋਰ ਵਾਂਸ ਅਗੇਨ ਦਿਸ ਇਜ਼ ਅ ਪਰਸਨਲ ਓਪੀਨੀਅਨ ਕੁਐਸਚਨ ਬਿਕੋਜ਼ ਇੱਕ ਕਮਿਊਨਿਟੀ ਮੈਂਬਰ ਦੇ ਤੌਰ 'ਤੇ ਲਾਈਕ ਆਈ ਸੈਡ ਤੁਸੀਂ ਸਾਡੇ ਬਜ਼ੁਰਗ ਹੋ ਵੀ ਲੁੱਕ ਟੂ ਪੀਪਲ ਲਾਈਕ ਯੂ ਫੋਰ ਗਾਈਡੈਂਸ ਖਾਸ ਕਰਕੇ ਮੇਰੀ ਜਨਰੇਸ਼ਨ ਡਾਕਟਰ ਸਾਹਿਬ ਤੁਹਾਨੂੰ ਕੀ ਲੱਗਦਾ ਹੈ ਅਗਰ ਤੁਸੀਂ ਅੰਦਾਜ਼ਾ ਲਾਉਣਾ ਹੋਏ ਕਿ ਇਹ ਜੋ ਬੈਲਟਸ ਕਾਸਟ ਕੀਤੇ ਜਾ ਰਹੇ ਹਨ ਭਾਵੇਂ ਉਹ ਯੂਰਪ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਕੈਨੇਡਾ ਦੇ ਵਿੱਚ ਹੁਣ USA ਦੇ ਵਿੱਚ ਇਹਨਾਂ ਨੂੰ ਪੰਜਾਬ ਵਿੱਚ ਕਿਸ ਤਰ੍ਹਾਂ ਲੈ ਕੇ ਜਾ ਸਕਦਾ ਹੈ ਕਮਿਊਨਿਟੀ ਕਿਸ ਤਰ੍ਹਾਂ ਇਸ ਰੈਫਰੈਂਡਮ ਨੂੰ ਉੱਥੇ ਲੈ ਕੇ ਜਾ ਸਕਦੀ ਹੈ ਜਿੱਥੇ ਇਹ ਰੈਫਰੈਂਡਮ ਲਾਗੂ ਹੁੰਦਾ ਹੈ ਦੇਖੋ ਇਹ ਤਾਂ ਅਜੇ ਜਿਹੜੀ ਹੈ ਨਾ ਇੱਕ ਆਰਗੇਨਾਈਜੇਸ਼ਨਲ ਅਪਰੋਚ ਹੈ ਪੰਜਾਬ ਦੇ ਵਿੱਚ ਕਿਵੇਂ ਹੋਏਗਾ ਆਈ ਡੋਂਟ ਥਿੰਕ ਆਈ ਕੈਨ ਸੇ ਫਾਰ ਸ਼ੋਰ ਬਟ ਆਈ ਕੈਨ ਟੈਲ ਯੂ ਸਰਕਮਸਟਾਂਸਿਸ ਜਦੋਂ ਚੇਂਜ ਹੁੰਦੇ ਆ ਨਾ ਜਦੋਂ ਉਬਾਲਾ ਆਉਂਦਾ ਜਦੋਂ ਲੋਕ ਉੱਠਦੇ ਆ ਉਹਨਾਂ ਮੂਹਰੇ ਕੋਈ ਫੌਜ ਨਹੀਂ ਖੜਦੀ ਹੈ ਸੋ ਇਟ ਇਜ਼ ਅ ਮੈਟਰ ਆਫ ਟਾਈਮ ਕਿ ਵੈਨ ਦੈਟ ਵਿਲ ਹੈਪਨ ਆਈ ਥਿੰਕ ਇਟ ਕੈਨ ਹੈਪਨ ਐਨੀ ਡੇ ਜੀ ਦੇ ਵੇ ਦੇ ਟ੍ਰੀਟਿੰਗ ਸਿੱਖ ਦੇ ਵੇ ਦੇ ਟ੍ਰੀਟਿੰਗ ਆ ਤਾਂ ਮਨੋਰਟੀਜ਼ ਇਹ ਉਬਾਲਾ ਕਦੇ ਵੀ ਆ ਸਕਦਾ ਐਂਡ ਤੁਹਾਨੂੰ ਲੱਗਦਾ ਹੈ ਜੋ ਇਲੈਕਸ਼ਨਸ ਇਸ ਸਪਰਿੰਗ ਦੇ ਵਿੱਚ ਪਾਰਲੀਮੈਂਟਰੀ ਇਲੈਕਸ਼ਨਸ ਇੰਡੀਆ ਦੇ ਵਿੱਚ ਹੋਣ ਜਾ ਰਹੇ ਹੈ ਉਹ ਕਿਸ ਤਰ੍ਹਾਂ ਫੈਕਟਰ ਕਰਨਗੇ ਇਸ ਡਿਵੈਲਪਮੈਂਟ ਨੂੰ ਲੈ ਕੇ ਦੇਖੋ ਮੈਂ ਕਾਂਸਟੀਟਿਊਸ਼ਨ ਦਾ ਐਕਸਪਰਟ ਨਹੀਂ ਪਰ ਜਿੰਨੀ ਕੁ ਮੈਨੂੰ ਸਮਝ ਆ ਉਹ ਮੈਂ ਤਾਂ ਇੰਡੀਆ ਦੇ ਵਿੱਚ ਡੈਮੋਕ੍ਰੇਸੀ ਹੈ ਨਹੀਂ ਗੀ ਪੰਜਾਬ ਦਾ ਗਵਰਨਰ ਪੰਜਾਬ 'ਤੇ ਰੂਲ ਕਰਦਾ ਪੰਜਾਬ ਦੀ CM ਨੂੰ ਅਲਾਊਡ ਨਹੀਂ ਕਦੋਂ ਉਹ ਮੀਟਿੰਗ ਸੱਦ ਸਕੇ ਅਸੈਂਬਲੀ ਦੀ ਹੁਣ ਆਪਾਂ ਦੇਖਿਆ ਆਪਣੇ ਸਾਹਮਣੇ ਕੀ ਹੋ ਰਿਹਾ ਜਿਹੜਾ ਪੰਜਾਬ ਦਾ ਗਵਰਨਰ ਆ ਇਜ਼ ਨਾਟ ਇਲੈਕਟਡ ਬਾਈ ਪੰਜਾਬ ਸੋ ਦੇਰ ਇਜ਼ ਨੋ ਡੈਮੋਕ੍ਰੇਸੀ ਇੰਡੀਆ ਦਾ ਜਿਹੜਾ ਪ੍ਰਾਈਮ ਮਿਨਿਸਟਰ ਆ ਹੀ ਨੈਵਰ ਹੈਡ ਫਾਟ ਇਲੈਕਸ਼ਨ ਇਨ ਪੰਜਾਬ ਉਹ ਤਾਂ ਉਹਦੀ ਪਾਰਟੀ ਚੁਣਦੀ ਆ ਸਾਡੇ ਲੋਕਾਂ ਨੇ ਥੋੜ੍ਹੇ ਨੂੰ ਚੁਣਿਆ ਸੋ ਵੇਅਰ ਇਜ਼ ਅ ਡੈਮੋਕ੍ਰੇਸੀ ਇੰਡੀਆ ਦਾ ਜਿਹੜਾ ਪ੍ਰੈਜ਼ੀਡੈਂਟ ਆ ਉਹਨੂੰ ਕਦੇ ਪੰਜਾਬ ਦੇ ਲੋਕਾਂ ਨੇ ਨਹੀਂ ਚੁਣਿਆ ਇਹ ਤਾਂ ਇਨਡਾਇਰੈਕਟਲੀ ਉਹ ਜਿਹੜੇ ਬਾਕੀ ਵਿਧਾਨ ਸਭਾ ਵਗੈਰਾ ਉਹ ਚੁਣਦੇ ਆ ਸੋ ਦੇਰ ਇਜ਼ ਨੋ ਡੈਮੋਕ੍ਰੇਸੀ ਦੈ ਵੀ ਕੈਨ ਸੇ ਇਜ਼ ਵਰਕਿੰਗ ਦੇ ਇਟਸ ਅ ਫਾਲਸ ਵਟ ਐਵਰ ਦ ਬ੍ਰਿਟਿਸ਼ ਵਾਰ ਯੂਜ਼ਿੰਗ ਦੇ ਜਸਟ ਮੋਡੀਫਾਈ ਲਿਟਲ ਬਿਟ ਐਂਡ ਉਹ ਚਿੱਟੇ ਦੀ ਥਾਂ ਤੇ ਬਰਾਊਨ ਆ ਕੇ ਬਹਿ ਗਏ But I don't system, believe there's any democracy. Ji. Dr. Garewal ji, I really appreciate ke tusi kinne candid tarike de naal khulle taur te ajj apne vichar sade naal sanje kite sade naal time kad ke tusi jude aitwar de is referendum vote bare jankari share kiti jo tuhanda apna personal experience siga te kinne hor lakhan lokan da jo experience si
इस वोटिंग दे दौरान उदे बारे जानकारी शेयर की। वंस अगेन वी अप्रीशिएट योर टाइम एंड जो तुसी कम्युनिटी ले किन्नी सेवावां कर रहे हो। थैंक यू वंस अगैन डॉक्टर गरेवाल जी। हैव अ गुड रेस्ट ऑफ योर इवनिंग। वाहेगुरु जी का खालसा, वाहेगुरु जी की फतेह।